ਅੱਜ ਗੱਲ ਕਰ ਰਹੇ ਹਾਂ ਅਸੀਂ ਇੱਕ ਮਜਬੂਰ ਬਾਪ ਦੀ ਜਿਹਦੇ ਕਿ ਆਪਦੇ ਪੁੱਤ ਦੀ ਜ਼ਿੰਦਗੀ ਬਚਾਉਣ ਦੇ ਵਾਸਤੇ ਦਿਨ ਰਾਤ ਇੱਕ ਕੀਤਾ, ਪਰ ਉਸ ਤੋਂ ਬਾਵਜੂਦ ਵੀ ਜੇ ਦੇਖਿਆ ਜਾਵੇ ਉਹਦੀ ਜ਼ਿੰਦਗੀ ਤਾਂ ਨਹੀਂ ਬਚ ਸਕੀ, ਪਰ ਇੰਨਾ ਜ਼ਰੂਰ ਹੈ ਕਿ ਅੱਜ ਉਹ ਕਰਜ਼ੇ ਦੀ ਮਾਰ ਹੇਠ ਇੰਨਾ ਬੁੱਝ ਚੁੱਕਿਆ ਕਿ ਆਪਦੇ ਸਰੀਰ ਦਾ ਅੰਗ ਵੇਚਣ ਲਈ ਤਿਆਰ ਹੈ ਅਤੇ ਹੁਣ ਉਹਦੀ ਮਨਜ਼ੂਰੀ ਮੰਗ ਰਿਹਾ। ਇਹ ਸਿਲਸਿਲਾ ਸ਼ੁਰੂ ਕਿੱਥੋਂ ਹੋਇਆ? ਕਿਉਂਕਿ ਇਹ ਸਿਲਸਿਲਾ ਇਕੱਲਾ ਇਹ ਨਹੀਂ ਕਿ ਜਵਾਨ ਪੁੱਤ ਬਿਮਾਰ ਹੋਇਆ ਤਾਂਹੀਓ ਕਰਕੇ ਇਹ ਪਰਿਵਾਰ ਅੱਜ ਇਹ ਸਥਿਤੀ 'ਚ ਆ ਗਿਆ ਕਿ ਇਹਦੇ ਕੋਲ ਆਪਦਾ ਦੇਣ ਨੂੰ ਕੁਛ ਨਹੀਂ। ਪਰ ਇਹ ਸ਼ੁਰੂਆਤ ਉਸ ਸਮੇਂ ਤੋਂ ਹੋਈ ਜਦੋਂ ਕਿ ਕਰਜ਼ਾ ਲੈਤਾ ਪਰਿਵਾਰ ਨੇ ਆਪਦੇ ਕੰਮਕਾਜ ਵਾਸਤੇ, ਆਪਦੇ ਜ਼ਰੂਰੀ ਕੰਮ ਵਾਸਤੇ, ਉਸ ਤੋਂ ਬਾਅਦ ਕਰਜ਼ਾ ਭਰਦੇ ਵੀ ਰਹੇ। ਪਰ ਇਸੇ ਵਿੱਚ ਮੋੜ ਆਉਂਦਾ ਕਿ ਸਰਕਾਰਾਂ, ਜਿਵੇਂ ਜੇ ਕਹੀਏ ਸਰਕਾਰਾਂ ਬਣਨ ਤੋਂ ਪਹਿਲਾਂ ਪਾਰਟੀਆਂ ਵਾਅਦੇ ਕਰਦੀਆਂ ਨੇ, ਤਾਂ ਉਹ ਵਾਅਦੇ ਆਖਿਰਕਾਰ ਬਾਅਦ 'ਚ ਜਾ ਕੇ ਕੀ ਬਣਦੇ ਨੇ? ਇਹ ਦੋ ਤਿੰਨ ਕਹਾਣੀਆਂ ਦਾ ਮੇਲ ਜੋਲ ਹੈ ਜਿਹੜਾ ਅਸੀਂ ਦਿਖਾਵਾਂਗੇ। ਅਵਤਾਰ ਤਾਰੇ ਦੇ ਘਰੇ ਅਸੀਂ ਖੜ੍ਹੇ ਹਾਂ, 70 ਗਜ ਦਾ ਇਹ ਪਲਾਟ ਹੈ, ਬਾਹਰ ਅਸੀਂ ਤਾਂ ਖੜ੍ਹੇ ਹਾਂ, ਅੰਦਰ ਕੋਈ ਜ਼ਿਆਦਾ ਬੈਠਣ ਨੂੰ ਜਗ੍ਹਾ ਵੀ ਨਹੀਂ ਹੈਗੀ। ਘਰ ਦੇ ਹਾਲਾਤ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ ਕਿ ਆਖਿਰਕਾਰ ਅੱਜ ਅਵਤਾਰ ਕੋਲ ਆਖਿਰਕਾਰ ਕਿਉਂ ਨਹੀਂ ਕੋਈ ਹੋਰ ਹੀਲਾ ਹੈਗਾ ਕਿ ਉਹ ਆਪਦੀ ਜ਼ਿੰਦਗੀ ਕਹੀਏ, ਜੋ ਕਿਉਂਕਿ ਇੱਕ ਪੂਰੇ ਜ਼ਿੰਦਗੀ ਭਰ ਦੀ ਕਮਾਈ ਹੁੰਦੀ ਹੈ ਜਦੋਂ ਬੰਦਾ ਛੋਟਾ ਜਿਹਾ ਘਰ ਵੀ ਬੇਸ਼ੱਕ ਬਣਾਉਂਦਾ, ਪਰ ਅੱਜ ਹਾਲਾਤ ਇਹ ਨੇ ਘਰ ਨੂੰ ਬਚਾਉਣ ਵਾਸਤੇ ਆਪਦੇ ਸਰੀਰ ਅੰਗ ਵੇਚਣ ਨੂੰ ਫਿਰਦਾ। ਮਨਜ਼ੂਰੀ ਮੰਗ ਰਿਹਾ ਸਰਕਾਰ ਕੋਲ, ਇਹ ਵੀ ਨਹੀਂ ਕਿ ਸਰਕਾਰ ਨੂੰ ਨਹੀਂ ਦੱਸਿਆ, ਸਰਕਾਰ ਨੂੰ ਸਾਰਾ ਕੁਝ ਦੱਸ ਵੀ ਦਿੱਤਾ, ਪਰ ਹਾਲਾਤ ਹੁਣ ਆਖਿਰਕਾਰ ਇਹੋ ਜਿਹੇ ਬਣ ਕਿਉਂ ਗਏ? ਅਵਤਾਰ ਨੂੰ ਪੁੱਛ ਲੈਂਦੇ ਹਾਂ। ਅਵਤਾਰ ਜੀ, ਦੇਖਿਆ ਜਾਵੇ ਪਹਿਲਾਂ ਲੋਨ ਲਿਆ ਜਾਂ ਤੁਹਾਨੇ ਆਪਦੇ ਕਿਸੇ ਕੰਮਕਾਜ ਵਾਸਤੇ ਹੀ ਲੈਤਾ ਹੋਣਾ, ਅਤੇ ਲੋੜ ਕਿਉਂ ਪਈ ਸੀ ਉਸ ਸਮੇਂ ਲੋਨ ਲੈਣ ਦੀ? ਇਹ ਜਿਹੜਾ ਮੇਰਾ ਮਕਾਨ ਆ ਜੀ, 70 ਗਜ ਜਗ੍ਹਾ ਸੀਗੀ, ਇਹ ਮਤਲਬ ਇੱਧਰੋਂ ਕਾਫੀ ਉੱਚਾ ਸੀਗਾ ਅਤੇ ਕਮਰੇ ਨੀਵੇਂ ਸੀਗੇ। ਆ ਹੁਣ ਵੀ ਉਹਦੇ ਸੰਬੰਧ 'ਚ ਹਾਲੇ ਇੱਕ ਵੀ ਕਮਰਾ ਹਾਲੇ ਆਹ ਨੀਵੀਂ ਆ ਤੁਹਾਡੇ ਸਾਹਮਣੇ, ਇਹਦਾ ਛੱਤ ਸਿਰ 'ਤੇ ਲੱਗਦੀ ਹੈਗੀ। ਆਹ ਜਿਹੜਾ ਇੱਟ ਬਾਲਾ ਪਾਇਆ ਗਾ ਜਾਂ ਉੱਚਾ ਕੀਤਾ ਗਾ, ਇਹ ਉਸੇ ਪੈਸੇ ਦੇ ਵਿੱਚੋਂ ਹੀ ਕੀਤਾ ਸੀਗਾ ਜੀ। ਅਤੇ ਉਸ ਟਾਈਮ ਜਦੋਂ ਇਹ ਲਿੱਤਾ ਸੀ ਪੈਸਾ, ਉਦੋਂ ਲੱਗਦਾ ਸੀਗਾ ਕਿ ਇਹ ਮੈਂ ਪੈਸੇ ਮੋੜ ਦੂੰ? ਕਿੰਨਾ ਕੁ ਲੋਨ ਸੀ? 1-1.5 ਲੱਖ ਰੁਪਏ ਦਾ ਲੋਨ ਹੈ ਤੁਹਾਡਾ? ਹਾਂਜੀ, 1.5 ਲੱਖ ਦਾ ਲੋਨ ਸੀਗਾ ਅਤੇ ਉਹਦੇ ਵਿੱਚੋਂ ਆਪਣਾ ਕੀ ਕਹਿੰਦੇ ਨੇ ਏਜੰਟ ਸੀਗੇ ਜਿਹੜੇ, 17-18 ਹਜ਼ਾਰ ਰੁਪਏ ਤਾਂ ਉਹ ਲੈ ਗਏ ਸੀ ਉਸ ਟਾਈਮ ਮੇਤੋਂ, ਅਤੇ ਉਸ ਤੋਂ ਬਾਅਦ 10 ਕੁ ਹਜ਼ਾਰ ਰੁਪਇਆ ਮੇਰਾ ਨਾਲ, ਤਾਂ ਮੇਰੀ ਬੈਂਕ ਨੇ ਰਜਿਸਟਰੀ ਰੱਖੀ ਆ, ਬੈਂਕ ਹੈਗੀ ਆ ਸਟੇਟ ਆਫ ਬੈਂਕ ਪਟਿਆਲਾ ਉਪਲੀ ਬ੍ਰਾਂਚ ਜੀ। ਚਲੋ, ਉਹ ਉਹਨਾਂ ਨੇ ਰੱਖਣੀ ਹੁੰਦੀ ਹੈ ਕਿਉਂਕਿ 1.25 ਲੱਖ ਰੁਪਇਆ ਪੱਲੇ ਪਿਆ ਫਿਰ ਉਹ ਤਾਂ, ਕਿਉਂਕਿ ਜਿਹੜੇ ਰੂਲ ਬਣੇ ਹੋਏ ਨੇ ਤਾਂਹੀਓ ਦਿੰਦੀ ਹੈਗੀ ਬੈਂਕ ਲੋਨ। ਫਿਰ ਲੋਨ ਭਰਦੇ ਰਹੇ? ਹਾਂਜੀ, ਮੈਂ ਲੋਨ ਭਰਦਾ ਰਿਹਾ, ਮੈਂ 1,78,000 ਰੁਪਏ ਦੇ ਵਾਂਗੂ ਭਰਤਾ ਜੀ, ਜਮ੍ਹਾਂ ਕਰਵਾਤਾ ਸੀ ਬੈਂਕ ਨੂੰ ਜੀ, ਅਤੇ ਹੁਣ ਕਾਰਨ ਇਹ ਹੋ ਗਿਆ। ਉਸ ਤੋਂ ਬਾਅਦ ਮੈਨੂੰ ਦਿੱਤਾ ਕਿ ਨਹੀਂ ਜਾ ਰਿਹਾ ਵਿਆਜ ਜਿਹੜਾ ਉੱਤੇ ਬਣ ਗਿਆ? ਇਹ ਆਪਣਾ ਕੀ ਕਹਿੰਦੇ ਨੇ ਕਿ ਵਿਆਜ 'ਤੇ ਵਿਆਜ ਲਗਾ ਕੇ, ਉਹ ਮੈਨੂੰ ਪਹਿਲਾਂ ਬਹੁਤ ਘੱਟ ਵਿਆਜ ਸੀ ਜਦੋਂ ਸ਼ੁਰੂ ਦੇ ਵਿੱਚ ਮੈਂ ਜਦੋਂ ਇਹ ਲੋਨ ਲਿੱਤਾ ਸੀਗਾ, ਏਜੰਟਾਂ ਨੇ ਵੀ ਕਿਹਾ ਸੀ ਅਤੇ ਮੈਨੇਜਰ ਸਾਹਿਬ ਨੇ ਵੀ ਕਿਹਾ ਸੀ ਵੀ ਸਾਡਾ ਸਾਰਿਆਂ ਨਾਲੋਂ ਘੱਟ ਲੋਨ ਵਿਆਜ ਸਾਡਾ ਗਾ। ਹੁਣ ਮੈਂ ਜਦੋਂ ਪਤਾ ਕੀਤਾ ਸੀਗਾ ਉਸ ਟਾਈਮ ਜੀ, ਜਦੋਂ ਮੈਂ ਕਿਸ਼ਤਾਂ ਭਰਦਾ ਹੁੰਦਾ ਸੀ ਤਾਂ ਘੱਟੋ ਘੱਟ ਮੈਨੂੰ 12.5-13 ਰੁਪਈਏ ਮਤਲਬ ਪਰਸੈਂਟ ਕਹਿ ਦਿੰਦੇ ਹਾਂ, ਉਹ ਵਿਆਜ ਪੈ ਰਿਹਾ ਸੀਗਾ ਜੀ। ਜੇ ਮੰਨ ਲਓ ਇੱਕ ਮੇਰੀ ਕਿਸ਼ਤ ਟੁੱਟਦੀ ਹੈਗੀ ਤਾਂ ਅੱਗੇ ਜਿਹੜੀ ਕਿਸ਼ਤ ਹੈਗੀ ਜਿਹੜਾ ਉਹਦੇ ਨਾਲ ਵਿਆਜ ਆ ਉਹਦੇ ਨਾਲ ਵੀ ਅੱਗੇ ਵਿਆਜ ਲਾ ਦਿੰਦੇ। ਚਲੋ, ਇਹ ਤਾਂ ਜਿਹੜਾ ਤੁਹਾਡਾ ਵਿਆਜ ਪੈ ਪੈ ਕੇ ਹੁਣ ਇੰਨਾ ਪੈਸਾ ਬਣ ਗਿਆ, ਇੱਕ ਤਰ੍ਹਾਂ ਦਾ ਜਿਹੜਾ ਮੂਲ ਸੀ ਉਹ ਤਾਂ ਸ਼ਾਇਦ ਤੁਸੀਂ ਦੇ ਚੁੱਕੇ ਜੇ ਮੋਟੇ ਜਿਹੇ ਹਿਸਾਬ ਨਾਲ ਲਾਇਆ ਜਾਵੇ, ਪਰ ਆਖਿਰਕਾਰ ਫਿਰ ਇਹ ਕਿਸ਼ਤਾਂ ਟੁੱਟੀਆਂ ਕਿਵੇਂ? ਕੀ ਪਰਿਵਾਰ 'ਤੇ ਅਜਿਹੀ ਕਰੋਪੀ ਆ ਗਈ ਕਿ ਆਪਦਾ ਕੰਮਕਾਜ ਚੱਲਦੇ ਚੱਲਦੇ ਤੁਹਾਡੇ 'ਤੇ ਇਹ ਹਾਲਾਤ ਬਣ ਗਏ ਕਿ ਹੁਣ ਤੁਸੀਂ ਕਿਸ਼ਤਾਂ ਭਰਨ ਕਰਨੀ ਅਸਮਰਥ ਹੋ ਗਏ? ਮੇਰਾ ਬੇਟਾ ਸੀਗਾ ਜੀ, ਮੈਂ ਸਰਕਾਰੀ ਸਕੂਲ 'ਚ ਲਗਾਇਆ ਹੋਇਆ ਸੀਗਾ ਜੀ, ਪਲੱਸ 2 'ਚ ਪੜ੍ਹਦਾ ਸੀ, ਉਹਨੂੰ ਡੇਂਗੂ ਹੋ ਗਿਆ ਸੀਗਾ, ਕਿਉਂਕਿ ਡੇਂਗੂ ਆਉਂਦਾ ਇੱਧਰ ਸਾਡੇ ਤਕਰੀਬਨ ਸਲੰਮ ਏਰੀਆ ਹੈਗਾ ਜੀ, ਅਜੀਤ ਨਗਰ 23 ਨੰਬਰ 24-25, ਇੱਧਰ ਬਿਮਾਰੀਆਂ ਦਾ ਬਹੁਤ ਮਤਲਬ ਹੱਦ ਨਾਲੋਂ ਵੱਧ ਹੈ ਜੀ, ਅਤੇ ਕੋਈ ਇਹ ਹੋਣਾ ਜਿਹੜਾ ਵੀ ਬੰਦਾ ਠੀਕ ਰਹਿੰਦਾ ਹੈਗਾ ਜੀ। ਇਹਦੇ ਵਿੱਚ ਮੇਰਾ ਜਦੋਂ ਬੇਟੇ ਨੂੰ ਡੇਂਗੂ ਹੋ ਗਿਆ ਤਾਂ ਮੈਂ ਸਰਕਾਰੀ ਹੋਸਪਿਟਲ ਸੰਗਰੂਰ ਦੇ ਵਿੱਚ ਦਾਖਲ ਕੀਤਾ, ਜਦੋਂ ਮੈਂ ਉੱਥੇ ਦਾਖਲ ਕੀਤਾ ਤਾਂ ਉੱਥੇ ਟ੍ਰੀਟਮੈਂਟ ਹੈ ਨਹੀਂ ਗਾ, ਸਰਕਾਰੀ ਦੇ ਵਿੱਚ ਹੈ ਨਹੀਂ ਸੀਗਾ ਜੀ, ਇੱਕ ਦਿਨ ਬੱਚੇ ਨੂੰ ਰੱਖਿਆ ਤਾਂ ਉਹਦੀ ਹਾਲਤ ਹੋਰ ਵੀ ਖਰਾਬ ਹੋ ਗਈ ਜ਼ਿਆਦਾ, ਅਤੇ ਫਿਰ ਮੈਨੂੰ ਮਤਲਬ ਡਾਕਟਰਾਂ ਨਾਲ ਸਲਾਹ ਕਰਕੇ ਫਿਰ ਮੈਂ ਆਪਦਾ ਉੱਥੋਂ ਆਪਦੇ ਬੱਚੇ ਨੂੰ ਚੱਕ ਕੇ ਲੈ ਕੇ ਗਿਆ ਜੀ, ਡਾਕਟਰ ਸਿਵਿਆ ਹੋਸਪਿਟਲ ਆ ਰਹੇ ਜੀ, ਉਹਨਾਂ ਲਵੇ ਲੈ ਕੇ ਗਿਆ, ਉਹਨਾਂ ਦਾ ਪ੍ਰਾਈਵੇਟ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਖਰਚਾ ਹੈਗਾ ਜੀ, ਫਿਰ ਵੀ ਆਪਦੇ ਬੱਚੇ ਦੀ ਮਤਲਬ ਸਿਹਤ ਵਾਸਤੇ ਜਾਂ ਜਾਨ ਬਚਾਉਣ ਵਾਸਤੇ ਤਾਂ ਮੈਨੂੰ ਕਰਨੀ ਪਿਆ, ਉੱਥੇ ਤਕਰੀਬਨ ਮੇਰਾ ਜੀ 60-70 ਹਜ਼ਾਰ ਰੁਪਇਆ ਲੱਗਿਆ ਜੀ, ਜਿਹੜਾ ਲੱਗਿਆ ਚਲੋ ਪਰਮਾਤਮਾ ਨੇ ਮੇਰੀ ਬਾਂਹ ਫੜ ਲਈ, ਮੇਰਾ ਬੇਟਾ ਠੀਕ ਹੋ ਗਿਆ ਜੀ। ਇਸ ਦੌਰਾਨ ਮੇਰੀ ਪ੍ਰੇਮ ਬਸਤੀ ਗਲੀ ਨੰਬਰ 2 ਦੇ ਵਿੱਚ ਦੁਕਾਨ ਸੀ ਸਿਲਾਈ ਦੀ ਜੀ, ਉਹ ਮੇਰਾ ਮਹੀਨਾ ਕੰਮ ਜਦੋਂ ਬੰਦ ਰਿਹਾ ਤਾਂ ਮੇਰਾ ਗਾਹਕ ਟੁੱਟ ਗਿਆ ਅਤੇ ਕਿਰਾਏ ਸਿਰ 'ਤੇ ਚੜ ਗਿਆ, ਉਸ ਤੋਂ ਬਾਅਦ ਮੈਨੂੰ ਦੁਕਾਨ ਚੱਕਣੀ ਪਈ ਜੀ, ਅਤੇ ਜਿਹੜੀਆਂ ਕਿਸ਼ਤਾਂ 'ਤੇ ਉਹ ਵੀ ਟੁੱਟੀਆਂ। ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਆਪਣਾ ਕੈਪਟਨ ਸਰਕਾਰ ਆਈ, ਕੈਪਟਨ ਸਰਕਾਰ ਆਈ ਤਾਂ ਉਹਨਾਂ ਨੇ ਇਹ ਸਰਕਾਰ ਨਹੀਂ, ਉਦੋਂ ਸ਼ਾਇਦ ਵੋਟਾਂ ਆਈਆਂ ਹੋਣੀਆਂ, ਵੋਟਾਂ ਆਈਆਂ ਹੋਣੀਆਂ ਵੀ ਸਰਕਾਰ ਬਣਨ ਵਾਸਤੇ ਕਿਹੜੀ ਸਰਕਾਰ ਨਵੀਂ ਬਣੀ। ਉਹ ਮੈਂ ਕਹਿਣਾ ਸੀਗਾ ਵੀ ਵੋਟਾਂ ਦਾ ਟਾਈਮ ਆ ਗਿਆ, ਆਪਣਾ MLA ਦੇ ਵੋਟਾਂ ਦਾ ਟਾਈਮ ਆ ਗਿਆ ਜੀ, ਅਤੇ ਉਹਦੇ ਵਿੱਚ ਜਿਹੜੇ ਮੂਹਰੇ ਇਹਨਾਂ ਦੇ ਪਾਰਟੀਆਂ ਦੇ ਪ੍ਰਧਾਨ ਹੁੰਦੇ ਨੇ ਜਾਂ ਉਹਦੇ ਦਿੱਤੇ ਹੁੰਦੇ ਨੇ ਜੀ, ਉਹ ਮਤਲਬ ਘਰ ਘਰ ਜਾ ਕੇ ਵਾਅਦੇ, ਜੇ ਵਾਅਦੇ ਸਰਕਾਰ ਕਰਦੀ ਹੈ ਤਾਂ ਉਹਨਾਂ ਨੂੰ ਉੱਥੇ ਤੱਕ ਉਹ ਲੈ ਕੇ ਜਾਂਦੇ ਨੇ, ਲੈ ਕੇ ਜਾਣ ਦੇ ਮਤਲਬ ਉਹਦੇ ਵਿੱਚ ਇਹ ਸੀਗਾ ਵੀ ਹਰ ਇੱਕ ਘਰ ਨੌਕਰੀ,
ਜਿਹਦਾ ਮਤਲਬ ਗਰੀਬ ਦਾ ਕਿਸੇ ਦਾ ਕਰਜ਼ਾ ਹੈਗਾ ਉਹ ਮਾਫ਼ ਕੀਤਾ ਜਾਊਗਾ ਜੀ। ਤੇ ਉਹਦੇ ਵਿੱਚ ਇਹ ਵੀ ਸੀਗਾ ਵੀ ਜਿਹੜਾ ਇਹ ਚਿੱਠੀ ਸੀ ਉਹ ਜਿਹੜੀ ਫਿਰ ਫੜਾ ਕੇ ਗਏ ਤੁਹਾਨੂੰ ਲੱਗਿਆ ਕਿ ਇਹਦੇ ਨਾਲ ਸਾਡਾ ਖਤਮ ਹੋ ਜਾਏ, ਪਰ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਚਲੋ ਤਾਰੇ ਦੀ ਕਹਾਣੀ ਆਪਦੇ ਥਾਵੇਂ ਆ, ਇਹ ਚਿੱਠੀਆਂ ਜੇ ਉਂ ਦੇਖਿਆ ਜਾਵੇ ਤਾਂ ਸ਼ਾਇਦ ਨਾ ਕਿਤੇ ਲੱਭਣ ਨੂੰ ਵੀ ਨਹੀਂ ਇੱਥੇ ਆਉਂਦੀਆਂ ਹੈਗੀਆਂ, ਕਿਉਂਕਿ ਆਮ ਤੌਰ 'ਤੇ ਲੋਕ ਇਹਨਾਂ ਨੂੰ ਪੰਫਲੇਟ ਸਮਝ ਕੇ ਸਿੜਦਾਉਂਦੇ ਨੇ, ਪਰ ਇਹ ਬੰਦੇ ਨੇ ਤੁਸੀਂ ਦੇਖੋ ਕਿੱਡੀ ਸ਼ਿੱਦਤ ਨਾਲ ਸਾਂਭ ਕੇ ਰੱਖੀ ਆ। ਕਿਉਂ ਇਹਨੂੰ ਲੱਗਦਾ ਸੀ ਸ਼ਾਇਦ ਕਿ ਇਹਦੇ ਸਹਾਰੇ ਕਿਤੇ ਨਾ ਕਿਤੇ ਸਾਡਾ ਦੁੱਖ ਟੁੱਟਦਾ ਹੋ ਜੂ, ਸਾਡਾ ਕਰਜ਼ਾ ਮਾਫ਼ ਹੁੰਦਾ ਹੋ ਜੂ, ਪਰਿਵਾਰ ਆਪਦੀ ਲੀਹ 'ਤੇ ਤੁਰ ਪੂਗਾ, ਪਰ ਹਾਲਾਤ ਇਹ ਦੇਖੋ ਕਿ ਤੁਸੀਂ ਇਹ ਕਾਗਜ਼ ਮੂਸੇ ਤੁਸੇ ਜ਼ਰੂਰ ਪੈ ਹੋ ਸਕਦੇ ਨੇ, ਪਰ ਸਾਂਭੇ ਪੂਰੀ ਸ਼ਿੱਦਤ ਨਾਲ, ਲੱਗਦਾ ਸੀ ਵੀ ਇਹਨਾਂ ਦੇ ਸਹਾਰੇ ਕੋਈ ਹਿੱਲਾ ਹੋ ਜਾਊਗਾ। ਬਿਲਕੁਲ ਜੀ, ਜਦ ਸਰਕਾਰ ਸਾਡੇ ਤੋਂ ਵੋਟ ਲੈਂਦੀ ਆ, ਗਰੀਬ ਦੀ ਵੋਟ ਲੈਂਦੀ ਆ, ਤਾਂ ਉਹਨੂੰ ਇੱਕ ਸੌਂਹ ਖਾ ਕੇ ਕਿਹਾ ਗਿਆ ਵੀ ਜਿਹੜੀ ਆ ਤੁਹਾਡੀ ਵੋਟ ਹੈਗੀ, ਵੋਟ ਦਾ ਅਸੀਂ ਤੁਹਾਨੂੰ ਕਦਰ ਇਸ ਚੀਜ਼ ਦੀ ਅਸੀਂ ਤੁਹਾਡਾ ਮੁੱਲ ਪਾਵਾਂਗੇ ਵੀ ਜਿਹੜੇ ਗਰੀਬ ਲੋਕਾਂ ਦੇ ਜਿਹੜੇ ਤੁਹਾਡੇ ਹੋਣੇ ਕਿ ਕਰਜ਼ੇ ਨੇ ਪਹਿਲ ਦੇ ਆਧਾਰ 'ਤੇ ਦਾ ਹੱਲ ਕਰਾਂਗੇ। ਅਤੇ ਸਾਡੇ ਜਿਹੜੇ ਸਾਡੇ ਕਰਜ਼ੇ ਸੀਗੇ, ਸਾਡੇ ਕਰਜ਼ੇ ਤਾਂ ਮਾਫ਼ ਕੀਤੇ ਨੇਗੇ ਸਰਕਾਰ ਨੇ, ਪਰ ਜਿਹੜੇ ਸਰਮਾਏਦਾਰ ਲੋਕ ਸੀਗੇ ਜਾਂ ਇਹਨਾਂ ਦੇ ਪਾਰਟੀਆਂ ਦੇ ਵੱਡੇ ਵੱਡੇ ਜਿਹੜੇ ਜਿਨ੍ਹਾਂ ਲਵੇ ਲੱਖਾਂ ਕਰੋੜਾਂ ਰੁਪਈਆ ਹੈਗਾ, ਉਹਨਾਂ ਦੇ ਲੱਖਾਂ ਕਰੋੜਾਂ ਰੁਪਈਏ ਮਾਫ਼ ਕਰਤੇ, ਪਰ ਸਾਡਾ ਗਰੀਬ ਦਾ ਕਿਸੇ ਦਾ ਕੁਝ ਮਾਫ਼ ਨਹੀਂ। ਚਲੋ ਇਹ ਆ ਗਿਆ ਵਿੱਚੇ, ਜੇ ਦੇਖਿਆ ਜਾਵੇ ਤੁਹਾਨੂੰ ਇਹ ਫੜਾ ਕੇ ਤੁਹਾਨੂੰ ਲੱਗਦਾ ਹੋਊਗਾ ਕਰਜ਼ਾ ਸਾਡਾ ਮਾਫ਼ ਹੋ ਜਾਊਗਾ, ਇਹ ਪੰਫਲੇਟ ਤੁਹਾਨੂੰ ਦੇ ਗਿਆ, ਚਲੋ ਅੱਜ ਵੀ ਸਾਂਭ ਕੇ ਰੱਖਿਆ ਤੁਸੀਂ, ਉਦੋਂ ਇਹ ਮਿਲਣ ਤੋਂ ਬਾਅਦ ਫਿਰ ਤੁਸੀਂ ਐਡੇ ਨਵੇਸਲੇ ਹੋ ਗਏ, ਤੁਹਾਨੂੰ ਲੱਗਿਆ ਕਿ ਆਖਿਰਕਾਰ ਚਲੋ ਸਰਕਾਰ ਨੇ ਅੱਗੇ ਜੇ ਸਰਕਾਰ ਬਣ ਗਈ ਪਾਰਟੀ ਦੀ ਤਾਂ ਫਿਰ ਸਾਡੀ ਬਾਂਹ ਫੜੀ ਜਾਊਗੀ, ਸਾਨੂੰ ਕੋਈ ਅੱਗੇ ਹੋ ਨਹੀਂ ਹੋਊਗਾ? ਨਹੀਂ ਜੀ, ਇਹ ਉਦੋਂ ਸਰਕਾਰ ਬਣਨ ਤੋਂ ਬਾਅਦ ਵੀ ਇਹ ਪਹਿਲਾਂ ਦੇ ਕੇ ਗਏ ਸੀ, ਪਰ ਅਸੀਂ ਆਪਦਾ ਚੱਲੀ ਜਾਂਦੇ ਸੀ, ਜਿਵੇਂ ਔਖਾ ਭਰਦੇ ਸੌਖਾ ਭਰਦੇ ਭਰੀ ਜਾਂਦੇ ਸੀ ਕਿਸ਼ਤਾਂ, ਪਰ ਜਦੋਂ ਆਹ ਚੀਜ਼ ਹੋ ਗਈ ਜਦ ਸਰਕਾਰ ਬਣ ਗਈ, ਫਿਰ ਵੀ ਬਿਲਕੁਲ ਸਾਨੂੰ ਇਹ ਪੂਰੀ ਆਸ ਹੋ ਗਈ ਵੀ ਸਰਕਾਰ ਬਣ ਗਈ, ਜਦ ਅਸੀਂ ਗਰੀਬ ਲੋਕਾਂ ਨੇ, ਦਲਿਤ ਲੋਕਾਂ ਨੇ, ਏਸੀ ਲੋਕਾਂ ਨੇ, ਵਰਗ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ, ਤਾਂ ਸਾਨੂੰ ਇਹ ਚੀਜ਼ ਜੋ ਇਹਨਾਂ ਨੇ ਵਾਅਦਾ ਕੀਤਾ ਸਾਨੂੰ ਆ ਬਕਾਇਦਾ ਵਗੈਰਾ ਕੈਪਟਨ ਸਾਹਿਬ ਦੇ ਸਹਿਣ ਵੀ ਨੇ ਇਸ 'ਤੇ, ਅਤੇ ਉਸ ਦੇ ਵਿੱਚ ਨੰਬਰ ਵੀ ਲਿਖਿਆ ਹੋਇਆ, ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਜੀ ਵੀ ਇਹ 'ਤੇ ਮਿਸ ਕਾਲ ਮਾਰੋ, ਤੁਹਾਡਾ ਪਿੰਨ ਨੰਬਰ ਆਊਗਾ ਸਾਨੂੰ, OPT ਨੰਬਰ ਆਊਗਾ, ਉਹ ਵੀ ਸਾਨੂੰ ਦੇਣਾ, ਉਹ ਵੀ ਦਿੱਤੇ ਹੋਏ ਨੇ। ਚਲੋ ਉਹ ਤਾਂ ਹੋ ਸਕਦਾ ਵੀ ਸਰਕਾਰਾਂ ਬਣ ਜਾਂਦੀਆਂ ਨੇ, ਬਹੁਤ ਚੀਜ਼ਾਂ ਭੁੱਲ ਜਾਂਦੇ ਨੇ, ਚਲੋ ਚੇਤੇ ਕਰਾਉਣ ਦੀ ਕੋਸ਼ਿਸ਼ ਨਹੀਂ ਕਰੀਆ, ਚਿੱਠੀਆਂ ਫੜੀਆਂ ਨੇ, ਚਿੱਠੀਆਂ ਲਿਖੀਆਂ ਫਿਰ? ਇਹ ਜੀ ਮੈਂ ਫਿਰ ਆਪਣਾ ਇੱਕ ਵਾਰੀ ਮੈਨੂੰ ਇੱਧਰੋਂ ਬੈਂਕ ਦੇ ਵਿੱਚੋਂ ਨੋਟਿਸ ਆਇਆ ਸੀਗਾ ਜੀ, ਨੋਟਿਸ ਆਉਣ ਤੋਂ ਬਾਅਦ ਮੈਂ ਆਪਦਾ ਇਹ ਜਿਹੜਾ ਆਪਣਾ ਕੈਪਟਨ ਰਵਿੰਦਰ ਸਿੰਘ ਜੀ ਨੇ ਉਹਨਾਂ ਨੂੰ ਪਹਿਲਾਂ ਮੈਂ ਲੈਟਰ ਪਾਇਆ ਜੀ, ਨਾਲੇ DC ਸਾਹਿਬ ਨੂੰ ਵੀ ਪਾਇਆ ਸੀਗਾ ਸੰਗਰੂਰ, ਠੀਕ ਹੈ ਜੀ, ਉਸ ਤੋਂ ਬਾਅਦ ਮੈਂ ਕੈਪਟਨ ਸਾਹਿਬ ਨੂੰ DC ਸਾਹਿਬ ਦੇ ਰਾਹੀਂ ਪਾਇਆ ਵੀ ਮੈਨੂੰ ਜਿਹੜਾ ਮੇਰਾ ਕਰਜ਼ਾ ਉਹ ਮਾਫ਼ ਕੀਤਾ ਜਾਵੇ। ਉਹ ਉੱਥੋਂ ਮੈਨੂੰ ਪਤਾ ਲੱਗਿਆ, ਕਹਿੰਦੇ ਵੀ ਇਹ ਇਕੱਲਾ ਜ਼ਿਮੀਂਦਾਰਾਂ ਵਾਸਤੇ ਅਤੇ ਕਿਸਾਨਾਂ ਵਾਸਤੇ ਆ, ਅਤੇ ਉਹਨਾਂ ਨੇ ਮੈਨੂੰ ਚੰਡੀਗੜ੍ਹ ਮੈਨੂੰ ਫੋਨ ਕੀਤਾ ਅਤੇ ਉਹ ਕਹਿੰਦੇ ਜੀ ਤੁਸੀਂ ਆਪਦਾ ਸਾਨੂੰ ਲੈਟਰ ਪਾਓ, ਠੀਕ ਹੈ ਜੀ, ਮੈਂ ਉੱਥੇ ਲੈਟਰ ਪਾਇਆ, ਮੈਨੂੰ ਤਾਂ ਜਵਾਬ ਨਹੀਂ ਆਇਆ, ਫਿਰ ਉਸ ਤੋਂ ਬਾਅਦ ਮੈਨੇ ਅੱਕ ਕੇ ਮੈਂ ਕਿਹਾ ਜੀ ਜਾਂ ਤਾਂ ਕੈਪਟਨ ਸਾਹਿਬ ਮੇਰਾ ਕਰਜ਼ਾ ਮਾਫ਼ ਕਰੋ ਜਾਂ ਫਿਰ ਮੈਨੂੰ ਆਪਦੀ ਇੱਕ ਕਿਡਨੀ ਵੇਚਣ ਦੀ ਇਜਾਜ਼ਤ ਦੇ ਦਿਓ, ਕਿਉਂਕਿ 70 ਗਜ਼ ਜਗ੍ਹਾ ਦੇ ਵਿੱਚੋਂ 35 ਗਜ਼ ਜਗ੍ਹਾ ਮੈਂ ਆਲਰੇਡੀ ਇਹਦੇ ਵਿੱਚ ਮੈਂ ਪਹਿਲਾਂ 70 ਗਜ਼ ਦੇ ਵਿੱਚੋਂ 35 ਗਜ਼ ਜਗ੍ਹਾ ਵੇਚਣੀ ਲਾ ਰੱਖੀ ਆ, ਅਗਰ ਮੇਰੀ ਉਰੇ ਜਗ੍ਹਾ ਵਿਕਦੀ ਤਾਂ ਮੈਨੂੰ ਇਹ ਸਟੈਪ ਨਾ ਚੱਕਣਾ ਪੈਂਦਾ ਜੀ। ਹੁਣ ਸਾਡਾ ਸਲੰਮ ਏਰੀਆ ਹੋਣ ਕਰਕੇ ਜਿਹੜੇ ਇੱਥੇ ਫਸੇ ਪਏ ਨੇ ਪਹਿਲਾਂ ਤੋਂ ਹੀ ਇਹ ਗੰਦਗੀ ਦੇ ਵਿੱਚ ਜਿਹੜੇ ਰਹਿਣ ਨੂੰ ਮਜਬੂਰ ਨੇ, ਅਸੀਂ ਬੈਠੇ ਹਾਂ, ਪਰ ਜਿਹੜਾ ਇਹ ਹਾਲ ਆ ਵੀ ਇੱਥੇ ਕੋਈ ਨਵਾਂ ਬੰਦਾ ਕੋਈ ਜਗ੍ਹਾ ਨਹੀਂ ਲੈਂਦਾ, ਲੈ ਹੀ ਨਹੀਂ ਰਿਹਾ ਕੋਈ ਹੈਗਾ। ਇੱਕ ਜੀ ਹੋਰ ਦੱਸੋ ਕਿ ਜਦੋਂ ਚਲੋ ਇਹ ਗੱਲ ਵੀ ਉਹਨਾਂ ਦੀ ਜਾਇਜ਼ ਹੋ ਸਕਦੀ ਹੈ ਵੀ ਇਹ ਤੁਹਾਡਾ ਲੋਨ ਮਾਫ਼ ਕਰਨ ਵਾਸਤੇ ਨਹੀਂ ਸੀ ਚਿੱਠੀ, ਤਾਂ ਤੁਹਾਡੇ ਕੋਲ ਫਿਰ ਪਹੁੰਚ ਕਿਵੇਂ ਗਈ, ਉਦੋਂ ਤੁਹਾਨੂੰ ਕੀ ਕਹਿ ਕੇ ਦੇ ਗਿਆ ਕੋਈ ਇਹ? ਇਹ ਜੀ ਹਾਂ ਉਹੀ ਤਾਂ ਮੈਂ ਗੱਲ ਕਰ ਰਿਹਾ ਜੀ, ਇਹ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਜਿਨ੍ਹਾਂ ਨੂੰ ਅਹੁਦੇ ਦਿੱਤੇ ਹੋਏ ਨੇ, ਜਿਨ੍ਹਾਂ ਨੂੰ ਮਹੱਲੇ ਸਮਝਾ ਸਮਾਏ ਹੋਏ ਨੇ ਸ਼ਹਿਰ ਦੇ ਵਿੱਚ, ਜਿਵੇਂ ਉਹਦੇ ਵਿਜੇਂਦਰ ਸਿੰਗਲਾ ਜੀ ਸੀ ਉਸ ਟਾਈਮ MLA ਬਣੇ ਨੇ, ਤਾਂ ਉਹਨਾਂ ਦੇ ਜਿਹੜੇ ਮੂਹਰੇ ਬੰਦੇ ਸੀ, ਉਹਨਾਂ ਦੇ ਜਿਹੜੇ ਵਾਅਦੇ ਸੀਗੇ ਕੈਪਟਨ ਸਰਕਾਰ ਦੇ, ਇੱਥੋਂ ਸਾਡੇ MLA ਮੰਤਰੀ ਵਿਜੇਂਦਰ ਸਿੰਗਲਾ ਜੀ ਦੇ, ਉਹਨਾਂ ਦੇ ਹੀ ਜਿਹੜੇ ਮੂਹਰੇ ਪ੍ਰਧਾਨ ਬਣਾਏ ਹੋਏ ਨੇ ਕਿ ਜਾਂ ਉਹਨਾਂ ਦੇ ਬੰਦੇ ਸੀ, ਉਹੀ ਘਰ ਘਰ ਜਾ ਕੇ ਸਾਡੇ ਨਾਲ ਇਹ ਕਮੈਂਟਮੈਂਟ ਕਰਕੇ ਗਏ ਨੇ, ਸਾਨੂੰ ਦੇ ਕੇ ਗਏ ਨੇ, ਅਸੀਂ ਅਸੀਂ ਉਹਨਾਂ ਦੇ ਦਫ਼ਤਰ 'ਚੋਂ ਨਹੀਂ ਲੈ ਕੇ ਆਏ ਜੀ ਜਾ ਕੇ। ਅਤੇ ਹੁਣ ਅਵਤਾਰ ਜੀ ਇਹ ਦੱਸੋ ਕਿ ਹਾਲਾਤ ਤਾਂ ਦਿਖੀ ਰਹੇ ਨੇ ਤੁਹਾਡੇ ਘਰ ਦੇ ਕਿਸ ਤਰ੍ਹਾਂ ਦੇ ਨੇ, ਕਿ ਰੋਟੀ ਇੱਕ ਟਾਈਮ ਪੱਕ ਜੇ, ਦੋ ਟਾਈਮ ਪੱਕ ਜੇ, ਉਹ ਰੱਬ ਆਸਰੇ ਹੋਈ ਪਈ ਹੈ। ਨੋਟਿਸ ਕੀ ਆ ਗਿਆ ਹੁਣ ਬੈਂਕ ਦਾ? ਨੋਟਿਸ ਇਹ ਆ ਗਿਆ ਜੀ, ਹੁਣ ਹਫ਼ਤਾ ਕੁ ਹੋ ਗਿਆ, ਆ ਉਪਲੀ ਬੈਂਕ ਦੇ ਵਿੱਚੋਂ 3 ਬੰਦੇ ਆਏ ਸੀ ਜੀ, ਆਪਣੇ ਮਤਲਬ ਮੈਨੇਜਰ ਸਾਹਿਬ ਜੀ ਸ਼ਾਇਦ, ਅਤੇ 2 ਬੰਦੇ ਨਾਲ ਹੋਰ ਸੀਗੇ ਜੀ, ਉਹਨਾਂ ਨੇ ਆ ਕੇ ਮੈਨੂੰ ਇੱਕ ਮਤਲਬ ਕਾਪੀ ਦਿਖਾਈ ਹੈ ਸਲੋਟ, ਕਹਿੰਦੇ ਜੀ ਅਵਤਾਰ ਸਿੰਘ ਜੀ ਆਉਣ ਵਾਲੀ 27 ਤਰੀਕ ਨੂੰ 11 ਵਜੇ ਅਸੀਂ ਤੁਹਾਡੇ ਮਕਾਨ ਨੂੰ ਜਿੰਦਾ ਲਾ ਕੇ ਜਾਵਾਂਗੇ। ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਮੇਰਾ ਇਕਲੌਤਾ ਪੁੱਤ ਸੀਗਾ, ਉਹਨੂੰ ਨੌਕਰੀ ਨਹੀਂ ਮਿਲੀ, +2 ਕਰ ਲਈ ਸੀਗੀ, ਨੌਕਰੀ ਨਹੀਂ ਮਿਲੀ, ਸਾਰੇ ਕਿਤੇ ਮਤਲਬ ਧੱਕੇ ਖਾਧੇ ਸੀ ਨੇ, ਅਤੇ ਸਿਫਾਰਸ਼ ਤੋਂ ਬਗੈਰ ਜਾਂ ਪੈਸੇ ਤੋਂ ਬਗੈਰ ਕਿਤੇ ਨੌਕਰੀ ਨਹੀਂ ਹੈਗੀ ਜੀ, ਉਹ ਦੋਨੇ ਚੀਜ਼ਾਂ ਮੇਰੇ ਲਈ ਹੈ ਨਹੀਂ ਜੀ, ਅਤੇ ਉਹਦੇ ਮਜਬੂਰੀ ਕਾਰਨ ਬਸ ਮੇਰਾ ਮੁੰਡਾ ਡਿਸਪੈਂਸਰ 'ਚ ਟੈਂਸ਼ਨ 'ਚ ਰਹਿਣ ਲੱਗ ਗਿਆ, ਅਤੇ ਮਤਲਬ ਉਹਨੇ ਬਸ ਕੀ ਕਹੀਏ ਵੀ ਇਸ ਦੁਨੀਆ ਤੋਂ ਚੱਲਿਆ ਗਿਆ ਜੀ। ਅਤੇ ਹੁਣ ਕੋਈ
ਪ੍ਰਧਾਨਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਬੇਨਤੀ ਕਰੂੰਗਾ ਵੀ ਪੰਜਾਬ ਦੀ ਸਰਕਾਰ ਤਾਂ ਸਾਡੇ ਗਰੀਬਾਂ ਲਈ ਕੁਛ ਕਰਦੀ ਨਹੀਂ, ਸ਼ਾਇਦ ਸੈਂਟਰ ਸਰਕਾਰ ਨਰਿੰਦਰ ਮੋਦੀ ਜੀ ਕਹਿੰਦੇ ਨੇਗੇ ਤੇ ਸ਼ਾਇਦ ਉਹ ਮੇਰੀ ਸਾਡੇ ਗਰੀਬਾਂ ਦੀ ਬਾਂਹ ਫੜ ਲੈਣੀ। ਉਹਨਾਂ ਨੂੰ ਵੀ ਬੇਨਤੀ ਕਰੂੰਗਾ ਲੈਟਰ, ਉਹਨਾਂ ਨੂੰ ਵੀ ਹੁਣ ਪਾਊਂਗਾ ਇੱਕ। ਮੈਂ ਕਹਿ ਸਕਦੇ ਹਾਂ ਕਿ ਆਖਰ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰ ਹਟੇ, ਕੋਈ ਹਿੱਲਾ ਹੱਥ ਨਹੀਂ ਲੱਗਿਆ ਤੇ ਹੁਣ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਤੋਂ ਇਹ ਉਮੀਦ ਕਰ ਰਹੇ ਨੇ ਕਿ ਸ਼ਾਇਦ ਕੋਈ ਬਾਂਹ ਫੜ ਲੇ, ਕਿਉਂਕਿ ਹਾਲਾਤ ਇਹ ਆ ਗਏ ਕਿ ਹੁਣ ਇਹ ਬੇਘਰ ਹੋਣ ਨੂੰ ਕਿਤੇ ਨਾ ਕਿਤੇ ਸਥਿਤੀ ਬਣ ਗਈ ਹੈ, ਕਿ 27 ਤਰੀਕ ਦੀ ਆਖਰੀ ਤਰੀਕ ਦੇਤੀ ਹੈ। ਪਰ ਸਭ ਤੋਂ ਵੱਡੀ ਜੇ ਦੇਖਿਆ ਜਾਵੇ ਇਹ ਬੜਾ ਸੋਚ ਕੇ ਇੱਕ ਨਿਰਾਸ਼ਾ ਹੀ ਹੁੰਦੀ ਹੈ ਕਿ ਆਖਰਕਾਰ ਜਦੋਂ ਵੋਟਾਂ ਹੁੰਦੀਆਂ ਨੇ ਤਾਂ ਇਸ ਤਰ੍ਹਾਂ ਦੀਆਂ ਚਿੱਠੀਆਂ ਜੇ ਦੇ ਦਿੱਤੀਆਂ ਗਈਆਂ ਤਾਂ ਆਖਰਕਾਰ ਪਹਿਲੀ ਗੱਲ ਤਾਂ ਇਹੀ ਕਿ ਇਹਨਾਂ ਨੂੰ ਉੱਪਰ ਕਰ ਇੱਕ ਨੌਕਰੀ ਦੀ ਗੱਲ ਹੈ, ਵਿੱਚ ਲੋਨ ਮਾਫ਼ ਦੀ ਗੱਲ ਹੈ, ਇਹਨਾਂ ਵਾਸਤੇ ਹੈ ਜਾਂ ਨਹੀਂ ਇਹ ਵੀ ਨਹੀਂ ਕਹਾਣੀ ਸਪਸ਼ਟ ਹੁੰਦੀ, ਕਿਉਂਕਿ ਜਦੋਂ ਇਹ ਕਹਿ ਰਹੇ ਨੇ ਸਾਡਾ ਲੋਨ ਮਾਫ਼ ਕਰਨ ਨੂੰ ਇਹਨਾਂ ਨੂੰ ਰਜਿਸਟਰ ਕਰਤਾ, ਦੂਜੇ ਪਾਸੇ ਜਾ ਕੇ ਪੁੱਛਦੇ ਨੇ ਕਹਿੰਦੇ ਤਾਂ ਤੁਹਾਡੇ ਵਾਸਤੇ ਹੈ ਹੀ ਨਹੀਂ ਸੀ। ਆਖਰਕਾਰ ਹਾਲਾਤ ਹੁਣ ਇਹ ਨੇ, ਅਸੀਂ ਤਾਂ ਇੰਨੀ ਗੱਲ ਹੀ ਕਹਾਂਗੇ ਕਿਉਂਕਿ ਇਹ ਚਿੱਠੀਆਂ ਬਾਰੇ ਤਾਂ ਸਾਰੇ ਲੋਕ ਜਾਣਦੇ ਨੇ ਕਿ ਜਦੋਂ ਵੋਟਾਂ ਆਉਂਦੀਆਂ ਨੇ ਤਾਂ ਕਿਸ ਤਰ੍ਹਾਂ ਦੀ ਚਿੱਠੀਆਂ ਦਿੱਤੀਆਂ ਗਈਆਂ, ਅਤੇ ਮੌਜੂਦਾ ਸਰਕਾਰ ਦੇ ਹਾਲਾਤ ਦੇਖ ਕੇ ਹੁਣ ਇੱਕ ਰੋਣਾ ਆਉਂਦਾ ਕਿ ਆਖਰਕਾਰ ਅਜਿਹੇ ਪਰਿਵਾਰ ਜਿਹੜੇ ਅੱਜ ਰੋਟੀ ਦਾ ਨਹੀਂ ਪਤਾ ਸਵੇਰੇ ਪੱਕੂਗੀ ਜਾਂ ਸ਼ਾਮ ਨੂੰ ਪੱਕੂਗੀ, ਦੂਜੇ ਪਾਸੇ ਘਰ ਦਾ ਇਹਨਾਂ ਦਾ ਜਿਹੜਾ ਚਿਰਾਗ ਸੀਗਾ ਉਹ ਗਵਾ ਬੈਠੇ, ਹਾਲਾਤ ਅਜਿਹੇ ਬਣ ਗਏ ਕਿ ਸਭ ਕੁਝ ਚੱਲਦੇ ਚੱਲਦੇ ਆਖਰਕਾਰ ਉਮੀਦਾਂ ਸੀ ਜਿਹੜੀਆਂ ਚਿੱਠੀਆਂ ਤੋਂ ਹੋਣ, ਆਪਦੇ ਭਵਿੱਖ ਤੋਂ ਹੋਣ, ਉਹ ਹੁਣ ਬੇਘਰ ਹੁੰਦੀਆਂ ਦਿਖਦੀਆਂ ਨੇ। ਮਦਦ ਦੀ ਅਪੀਲ ਵੀ ਕੀਤੀ ਜਾ ਸਕਦੀ ਹੈ ਕਿਉਂਕਿ ਆਖਰਕਾਰ ਜੇ ਅਜਿਹੇ ਗਰੀਬ ਬੰਦੇ ਜਿਹੜੇ ਕਿ ਆਪਦੀ ਮਿਹਨਤ ਕਸ਼ ਜ਼ਿੰਦਗੀ ਜੀਣ ਦੇ ਅੱਗੇ ਵੱਧਦੇ ਨੇ ਤਾਂ ਆਖਰਕਾਰ ਜੇ ਉਹਨਾਂ ਨੂੰ ਕੋਈ ਸਹਾਰਾ ਨਹੀਂ ਮਿਲਦਾ ਤਾਂ ਉਹ ਵੀ ਬਹੁਤ ਮਾੜਾ ਹੋ ਜਾਂਦਾ। ਹੁਣ ਦੇਖਣਾ ਹੋਊਗਾ ਕਿ ਆਖਰਕਾਰ ਕੀ ਸਰਕਾਰ ਦੇ ਕੰਨੀ ਇਹ ਗੱਲ ਪਹੁੰਚੂ, ਅਤੇ ਦੂਜੇ ਪਾਸੇ ਜੇ ਕੋਈ ਅਵਤਾਰ ਦੀ ਮਦਦ ਕਰਨ ਲਈ ਅੱਗੇ ਆਊ। ਸੁਮੀ ਜੋਸ਼ੀ, ਡੇਲੀ ਪੋਸਟ, ਪੰਜਾਬੀ, ਸੰਗਰੂਰ।